Good morning to everyone. Today my subject is English and my topic is sounds. First of all, date 6 July Monday. Sound of A. आज ਅਸੀਂ sound of A ਕਰਾਂਗੇ. So let's start. C A T cat. R A T rat. M A T mat. ਸੋ ਇਹ ਸੀ ਸਾਡੇ ਐਟ ਵਾਲੇ AT ਐਟ ਜਿਨ੍ਹਾਂ ਵਿੱਚ ਆਉਂਦਾ ਹੈ ਉਹ ਸਾਡੇ A ਵਾਲੇ ਨੇ ਐਟ ਵਾਲੇ ਨੇ। ਉਸ ਤੋਂ ਬਾਅਦ ਅਸੀਂ ਹੁਣ ਕਰਾਂਗੇ ਐਪ ਵਾਲੇ ਜਿਨ੍ਹਾਂ ਵਿੱਚ A ਤੇ P ਲਾਸਟ ਤੇ ਹੁੰਦੇ ਨੇ। ਸਭ ਤੋਂ ਪਹਿਲਾਂ ਕੈਪ C A P cap. M A P map. R A P wrap. टैप भी लिख सकते हैं TAP टैप। ਐਟ वाले ਵਿੱਚ ਅਸੀਂ हैट भी लिख सकते हैं क्योंकि वो भी ऐट वाला ही है HAT हैट। उस तो बाद ਅਸੀਂ ਐਨ वाले करांगे AN ਐਨ ਜਿਨ੍ਹਾਂ ਵਿੱਚ ਆਉਂਦਾ ਹੈ। ਸੋ ਸਭ ਤੋਂ ਪਹਿਲਾਂ ਫੈਨ FAN fan. M A N man. C A N can. P A N pan. ਸੋ ਇਹ ਸੀ ਸਾਡੇ ਐਟ ਵਾਲੇ ਐਪ ਵਾਲੇ ਐਂਡ ਐਨ ਵਾਲੇ। ਵੈਸੇ ਤਾਂ ਇਹ ਸੇਮ ਹੀ ਨੇ ਸਾਰੇ ਸਾਊਂਡ ਆਫ A ਵਾਲੇ ਹੀ ਨੇ ਬਟ ਇਹਨਾਂ ਦੀਆਂ ਅਲੱਗ-ਅਲੱਗ ਕੈਟੇਗਰੀਜ਼ ਨੇ। ਸਭ ਤੋਂ ਪਹਿਲਾਂ ਅਸੀਂ ਐਟ ਵਾਲੇ ਲਿਖੇ ਨੇ, ਉਸ ਤੋਂ ਬਾਅਦ ਅਸੀਂ ਐਪ ਵਾਲੇ ਲਿਖੇ ਨੇ ਐਂਡ ਲਾਸਟ 'ਤੇ ਅਸੀਂ ਐਨ ਵਾਲੇ ਲਿਖੇ ਨੇ। ਸੋ ਇਸੇ ਦੇ ਨਾਲ ਅਸੀਂ ਸਾਊਂਡ ਆਫ A ਸਾਡਾ ਕੰਪਲੀਟ ਹੁੰਦਾ ਹੈ। ਥੈਂਕ ਯੂ ਸੋ ਮਚ।